हेलो हाँ जी दोस्तों की हाल चाल है ठीक ठाक हो अपने लगे एक बुलट हो रही है जी आवाज आ रही है बिचो हैंग शुरू स्टार्ट करके रखो मैं बिखरी होंगी दोनों निशान बराबर कर लेंगे दो निशान आती है ठीक है ये उरे आ गरारी आ निशान होंगे इन आ निशान किन पाउनी है केम दागी होगी दागी है केम सॉरी खड़ा रहा मोटरसाइकिल खड़े करके जर पेगी जर कर पैन करके ये तो साउंड आनी शुरू होगी साउंड भी यदि ताइयों होगी है अपन भी टोआ पर है अपने आ गरारी पानी है आ हलन नहीं देनी है ठीक है जो आ निशान है आ निशान में पाना अपने इतनी है हथ ला लो इत आउट है ना जो बंदा इतना देख आमने सामने सही हो गया ना देख लवे कर इतने मोटरसाइकिल स्टार्ट भी होगा Thank you.
ਜਿਹੜੀ ਆਵਾਜ਼ ਆਉਂਦੀ ਹੈ ਹੁਣ ਇਹ ਟਾਈਪ ਦੇ ਕਸਣ ਵਾਲੀ ਹੈ, ਟਾਈਪ ਤਾਂ ਨਹੀਂ ਕਰਦਾ। ਖੜਾ ਰਹੇ ਮੋਟਰਸਾਈਕਲ ਬੜਾ ਕਈ ਸਾਲ ਖੜਾ ਰਹੇ, ਖੜੇ ਕਰਕੇ ਇਹਨੂੰ ਚੰਗਾਲ ਆ ਕੇ ਜਾਮ ਹੋ ਗਏ, ਰੋਕਰ ਜਾਮ ਹੋ ਗਏ, ਕੀਮਾ 'ਤੇ ਦਾਗ ਆ ਗਿਆ, ਤਾਂ ਕਰਕੇ ਟਾਇਟ 'ਤੇ ਰੋਕਰ ਸਪਰਿੰਗ ਤੋਂ ਜਾ ਕੇ ਉੱਥੇ ਕੇਮ 'ਤੇ ਵੱਜਦੀ ਆ ਸੜਾਈ, ਸੁਣਦੇ ਨਾ ਬਾਅਦ ਥੱਲੇ ਉਹ ਚੀਜ਼ ਐਂ ਵਿੱਚ ਸਪਰਿੰਗ ਜ਼ੋਰ ਨਾਲ ਮਾਰਦਾ ਸੜਾਈ ਨੂੰ, ਟਿਕ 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 ਫਸ ਕੇ ਇਹ ਰੋਕਰ ਫਸਦਾ ਸੀਗਾ, ਉਹਦਾ ਬਾਲ ਜ਼ੋਰ ਨਾਲ ਚੱਕਦਾ ਨਾ, ਉਹਦਾ ਬਾਲ ਚੱਲਦਾ। ਦੇਖੋ ਪੈਟਰੋਲ ਭਰ ਲਿਆ ਆਪਾਂ ਨੇ, ਹੁਣ ਤੁਹਾਨੂੰ ਉਹਦੀ ਸੌਂਗ ਸੁਣਾਉਂਦੇ ਹਾਂ, ਸੁੱਚ ਲਾਉਂਦੇ ਹਾਂ ਆਪਾਂ, ਸੁੱਚ ਲਾ ਕੇ ਸੂਈ ਇੱਧਰ ਆ ਗਈ, ਠੀਕ ਹੈ, ਅਤੇ ਆਹ ਦੱਬ ਲੈਣਾ ਡੀਕੰਪਰੈਸਰ, ਡੀਕੰਪਰੈਸਰ ਦੱਬ ਕੇ ਆਪਾਂ ਨੇ ਸੂਈ ਵਿਚਾਲੇ ਕਰਨੀ ਆ, ਉਹ ਵੀ ਇੱਥੇ ਸਟਾਰਟ ਹੈ। ਦੇਖੋ ਆਵਾਜ਼ ਉਹੀ ਆ ਹੈਗਾ, ਉਹ ਸਾਊਂਡ ਕਿਤੇ ਘਟਾ ਲਾ ਉੱਪਰ ਭਰਦਾ ਸੀ ਇਹਦਾ, ਇੱਧਰੋਂ ਦਾਗ ਆ ਗਈ ਸੀ ਕੇਮਾ ਚ, ਇੱਧਰ ਆਵਾਜ਼ ਆ ਸਾਡੇ ਢੋਲ ਕੀ
ਸਾਡਾ ਕੰਮ ਵਧੀਆ ਚੰਗਾ ਲੱਗਿਆ ਅਤੇ ਸਾਡੇ ਨਾਲ ਕੰਮ ਕਰਾਉਣ ਦਾ ਮੌਕਾ ਦੇਣਾ, ਸਾਡੀ ਵੀਡੀਓ ਅੱਗੇ ਸ਼ੇਅਰ ਵੀ ਕਰਨੀ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਸਬਸਕ੍ਰਾਈਬ ਕਰਨ ਦਾ ਮਤਲਬ ਇਹ ਹੈ ਕਿ ਸਾਡਾ ਕੀਤਾ ਹੋਇਆ ਕੰਮ ਜੋ ਵੀ ਤੁਹਾਡੇ ਨਾਲ ਛੇਤੀ ਪਹੁੰਚ ਸਕੇ। ਧੰਨਵਾਦ।